ਲੱਖ ਰੁਪਈਆ ਮਰੀ ਲਾਉਂਦੇ ਆ ਠੀਕ ਆ ਜੀ ਮਤਲਬ ਹਫਤਾ 15 ਦਿਨ ਮਰੀ ਨਿਰਾਨ ਕਗਾਰ ਪਤਾ ਲੱਗਦਾ 7 ਲੱਖ ਰੁਪਏ ਲਾ ਕੇ ਆ ਗਏ ਨੇ ਤੇ ਯਾਰ ਤੁਸੀਂ ਇੱਥੇ ਡੇਢ ਲੱਖ ਡੇਢ ਲੱਖ ਜਾਏਗਾ ਹਫਤੇ ਦਾ ਟੂਰ ਲਾ ਲਓ ਬਸ ਹਫਤੇ ਦਾ ਟੂਰ ਯਾਰ ਆਓ ਯਾਰ ਤੁਸੀਂ ਨ
ਰਾਜੀ ਤੁਸੀਂ ਦੇਖੋ ਸੁਭਾਣ ਅੱਲਾ ਇਹਦੇ ਵਿੱਚ ਆਪਾਂ ਬਹਿ ਸਕਦੇ ਹਾਂ ਹਾਂ ਕਿਉਂ ਨਹੀਂ ਪਤਾ ਓਹ ਹੋ ਹੋ ਕਿਆ ਬਾਤ ਆ ਹਿਸਾਬ ਲਾਓ ਤੇ ਯਾਰ ਇੰਜੋਏ ਕਰਿਆ ਕਰੋ ਇੰਜੋਏ ਕਰਿਆ ਕਰੋ ਫਿਰਿਆ ਤੁਰਿਆ ਕਰੋ ਹਾਂ ਰਹਿਣਾ ਆਪਾਂ ਵੀ ਰਹਿਣਾ ਤੁਸੀਂ ਵੀ ਨਹੀਂ ਤੇ ਰਹਿਣਾ ਕਸ਼ਤੀ ਨੇ ਵੀ ਅਸੀਂ ਵੀ ਇੱਥੇ ਹੀ ਆ ਓਏ ਕਿਹੜੀਆਂ ਮਿਸਾਲਾਂ ਨੇ ਯਾਰ ਉਸਤਾਦ ਜੀ ਸਿਆਣੇ ਕਹਿੰਦੇ ਆ ਜਿਹਨੇ ਦੁਬਈ ਨਹੀਂ ਵੇਖਿਆ ਉਹ ਕੱਖ ਨਹੀਂ ਯਕੀਨ ਕਰ ਇਹ ਸਿਆਣੇ ਨੇ ਦੁਬਈ ਪੜ੍ਹਨ ਤੋਂ ਪਹਿਲਾਂ ਦੱਸਿਆ ਹੋਇਆ ਅੱਛਾ ਇਹ ਨਹੀਂ ਰੌਲਾ ਹੈਗਾ ਇੱਦਾਂ ਮੈਂ ਤੈਨੂੰ ਗੱਲ ਦੱਸਾਂ ਮੰਜੇ ਦੀ ਸਾਰਿਆਂ ਨੂੰ ਦੱਸਾਂ ਰੌਲਾ ਇਹ ਨਹੀਂ ਹੈਗਾ ਕਿ ਵੀ ਇਹ ਬਹੁਤ ਅੱਛੀ ਜਗ੍ਹਾ ਵਾ ਤੇ ਦੇਖੋ ਤੇ ਅਸੀਂ ਸ਼ੋਕੀ ਮਾਰੇ ਨਹੀਂ ਇੱਥੇ ਆ ਕੇ ਜਿਹੜਾ ਤੁਸੀਂ ਰਿਲੈਕਸੇਸ਼ਨ ਫੀਲ ਕਰ ਰਹੇ ਹੋ ਉਹ ਅਸਲ ਗੇਮ ਆ ਔਰ ਉਹ ਫੀਲ ਕਰੋ ਅਸੀਂ ਤੁਹਾਨੂੰ ਉਹ ਫੀਲ ਨਹੀਂ ਕਰਵਾ ਸਕਦੇ ਤੁਹਾਨੂੰ ਦੱਸ ਨਹੀਂ ਸਕਦੇ ਵੀ ਉਹ ਕੀ ਗੇਮ ਆ ਉਹ ਤੁਸੀਂ ਕਰੋ ਫੀਲ ਇਹ ਆਵਾਜ਼ਾਂ ਇਹ ਸਕੂਨ ਮਾਹੌਲ ਕਿਤੇ ਚਿੰਗ ਚੀ ਦੀ ਪਿੱਟ ਪਿੱਟ ਟੱਪ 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 ਕਿਤੇ ਕੋਈ ਸਲੰਸਰ ਨਿਕਲਿਆ ਕਿਤੇ ਕੋਈ ਪਾਪੜ ਵੇਚਣ ਵਾਲਾ ਪਾਪੜ ਵੇਚਣ ਵਾਲਾ ਕਿਤੇ ਕੋਈ ਐਸਾ ਨਿਜ਼ਾਮ ਤੁਸੀਂ ਸਿਰਫ ਉੱਥੇ ਉਹ ਜਹਾਜ਼ ਵੇਖੇ ਨੇ ਜਿਹੜੇ ਗਲੀ ਦੀ ਨੁੱਕਰ ਤੇ ਪਏ ਹੁੰਦੇ ਫੁੱਟਪਾਥ ਤੇ ਇੱਧਰ ਚੈੱਕ ਕਰੋ ਉਹ ਜਿਹੜਾ ਪਟਰਾ ਟੱਬ 'ਚ ਘੁੰਮਦੇ ਨਹੀਂ ਨਹੀਂ ਜਿਹੜੇ ਡਿੱਗ ਨਹੀਂ ਪਏ ਹੁੰਦੇ ਜਹਾਜ਼ ਓਕੇ ਜਹਾਜ਼ ਦਾ ਲਓ ਜੀ ਨਾਜ਼ਰੀਨ ਉਸਤਾਦ ਜੀ ਇਹ ਕਿਸ਼ਤੀ ਵਾਲੇ ਨੂੰ ਪੁੱਛ ਕਿੰਨੇ ਪੈਸੇ ਲਏ ਅੱਛਾ ਇੱਕ ਹੋਰ ਚੀਜ਼ ਦੇਖ ਥੱਲੇ ਦੇਖ ਕੋਈ ਗੰਦ ਕੋਈ ਸਿਗਰਟ ਕੋਈ ਟੋਟਾ ਛਿੱਲੜ ਕੋਈ ਛੋਟਾ ਕੋਈ ਮੋਟਾ ਕੋਈ ਖੋਟਾ ਕੱਖ ਨਹੀਂ ਗੰਢੇਰੀਆਂ ਦੇ ਛਿਲਕੇ ਸੰਗਤਰੀਆਂ ਦੇ ਮੂੰਗਫਲੀਆਂ ਦੇ ਯਾ ਲਾ ਮੇਰੇ ਪਾਕਿਸਤਾਨ ਨੂੰ ਇੱਦਾਂ ਦਾ ਕਰਦੇ ਇਹ ਕਿੱਦਾਂ ਹੋ ਸਕਦਾ ਉਸਤਾਦ ਤੁਹਾਡੇ ਇੱਦਾਂ ਹੋ ਸਕਦਾ ਕੋਈ ਸੁਜੈਸ਼ਨ ਦਿਓ ਨਾ ਮਤਲਬ ਮੈਨੂੰ ਸਦਰ ਬਣਾ ਦਿਓ ਸਿਰਫ ਨਾ ਹਾਂ ਮਹਿਕਮਾ ਜ਼ੁਕਾਤ ਇੱਕ ਮਹੀਨੇ ਲਈ ਮੈਨੂੰ ਸਦਰ ਬਣਾ ਦਿਓ ਕਿਸ ਮਹਿਕਮੇ ਦਾ ਸਦਰ ਬਣਾਈਏ ਨਹੀਂ ਟੋਟਲ ਮੁਲਕ ਦਾ ਸਦਰ ਬਣਾ ਮੁਲਕ ਦਾ ਉਹ ਵੀ ਹੁੰਦਾ ਨਾ ਯੂਨੀਅਨ ਕੌਂਸਲ ਦਾ ਮੈਂ ਅਗਰ ਸਦਰ ਹੋਣਾ ਮੈਂ ਇੱਕ ਕੰਮ ਕਰਾਂ ਮੈਂ ਅੱਗੇ ਵੀ ਦੱਸਿਆ ਸੀ ਮੈਂ ਪੂਰੇ ਮੁਲਕ 'ਤੇ ਨਾ ਅਪਲਾਈ ਕਰਾਂ ਕਿਉਂਕਿ ਔਖਾ ਕੰਮ ਆ ਸਾਰਾ ਕੁਛ ਓਕੇ ਮੈਂ ਇੱਕ ਸਿਟੀ ਨੂੰ ਇੱਦਾਂ ਦਾ ਬਣਾਵਾਂ ਲਾਈਕ ਇਸਲਾਮਾਬਾਦ ਆ ਓਕੇ ਮੈਂ ਸਿਰਫ ਇਸਲਾਮਾਬਾਦ ਦੀ ਬਾਉਂਡਰੀ ਲਾ ਕੇ ਇਸਲਾਮਾਬਾਦ ਦੇ ਅੰਦਰ ਹਰ ਚੀਜ਼ ਇੱਦਾਂ ਦੀ ਕਰ ਰਿਹਾ ਯਾਨੀ ਕਿ ਮਾਡਲ ਸਿਟੀ ਲਾਈਕ ਮਾਡਲ ਸਿਟੀ ਯਾਨੀ ਤੁਸੀਂ ਇਸਲਾਮਾਬਾਦ ਅਗਰ ਇੰਟਰ ਹੋਣਾ ਨਾ ਵਜਾਨੀ ਕੀ ਕਸ਼ਤੀ ਵਜਾਨੀ ਕੇ ਪਾਏ ਸਭ ਨੇ ਖਾਏ